संसार दी जो हालत है उसनू बयान किया भी संसार दे अंदर अणगिणत जीव अनेकां नावां दे नाल परिपूर्ण परमात्मा नू दिन रात उहदा नाम जप रहे ने, उहनू सिमर रहे ने ते परमात्मा दी बाणी नू सुन रहे ने, विचार भी रहे ने, पर मन उत्ते विकारां दा प्रभाव होण करके प्रभु नाल सांझ ना बणन करके ना ता मन अंदर परमात्मा प्रति प्यार ही पैदा होया ते जदों प्यार ही पैदा ना होया ते दर्शन दी उम्मीद किवें कर सकदे हां। भी नाम जपण वालियां दी नाम सुनन वालियां दी आखदे ने कमी कोई नहीं, पर दर्शन नहीं होया। बचन भी आउंदा आपां अनेकां वार बचन पढ़दे हां, राम राम करता सब जग फिरै, राम ना पाया जाए अगम अगोचर अत वड्डा अतुल ना तुलिया जाए। सारा संसार नाम जप रहा है, पर की सारियां नूं परिपूर्ण परमात्मा की प्राप्ति है? प्राप्ति उन्हां नूं है जो एक मन एक चित हो के प्रभु दे नाल जुड़े ने, जिन्हां ने प्रभु दे नाम नूं सुन के वाहिगुरु दे हुक्म नूं सुन के मनना कीता, जो गुरु साहिब दा हुक्म है जो हुक्म ते तुर पए ने, उन्हां नूं प्रभु चरणा प्रति उन्हां दे अंदर प्यार भी पैदा हो गया ते दर्शन भी कर लैंदे ने। जेकर साडी अवस्था एक मन एक चित वाली नहीं बनी, फिर आपां हुणे बचन पढ़िया, क्या पढ़िया, क्या गुनिया, क्या वेद पुराना सुनिया, पढ़े सुने क्या होई, जो सहज ना मिलियो सोई। हर का नाम ना जपस गवारा, क्या सोचे बारंबार। जो असी पढ़े है जो सुने है उहदे ते अमल करना है। भगत रविदास जी ने सानू ये गल समझाई है, जदों तक असी अमल नहीं करते उदों तक विकारां तो खलासी नहीं होनी। जदों तक विकारां विच उलझे रहे, विकारां दा प्रभाव मानते रहा, फिर प्रभु प्रति साडा जो प्यार पैदा होना है वह विकारां करके प्यार पैदा नहीं हो सकेगा, तो प्रभु दे दर्शन भी असी उम्मीद नहीं कर सकते भी प्रभु दा सानू दर्शन भी होगा। लोहा कंचन हिरण होए कैसे, जो पारसै ना परसै। एक पारस धातु है जिहदे बाबते ख्याल है, इस धातु दे नाल पारस दे नाल जे लोहा लोहा छू जावे ते लोहा सोना बन जांदा है। पारस एक ऐसी धातु मन्नी गई है जिहदे नाल लोहा छू जावे लोहा सोना बन जांदा है। हुण पारस धातु तो लोहा बने ना बने, पर भगत रविदास जी आखदे ने जदों मनुख दा मन प्रभु चरणा दे नाल छुंदा, प्रभु चरणा दे नाल अभेद हुंदा है, फिर उहदे अंदर शुभ गुण पैदा हुंदे ने। अवगुणा दे नाल विकारां दे नाल भरिया होया मनुख भी शुभ गुणा दा धारनी बन जांदा है, अपना जीवन मन तन पावन ते पवित्र कर लैंदा है। जो पहला लोहे वर्गा सी ओ आखदे ने उहदा जीवन सोने वर्गा कीमती बन जांदा है, पर उहदे वास्ते साडा जिहड़ा मन है ओ वाहिगुरु दे चरणा दे नाल जुड़ना अत जरूरी है, सांझ अत जरूरी है। देव संसै गांठ ना छुट्टै, काम क्रोध माया मद मत्सर इन पंचों मिल लुटे। विकारां दे प्रभाव होण करके मन जिहड़ा नितणा हो गया है, हुण नितनाणे मन दे अंदर आखदे ने सहम दी जिहड़ी गंढ है उह वज्जी है, उह गंढ खुलदी नहीं, मन अंदर सहम पैदा हो गया, विकारां दा प्रभाव मन ते ज्यादा है। काम क्रोध माया मद मत्सर, काम दा प्रभाव है, क्रोध दा प्रभाव है, माया दा मोह है, मद तो भाव अहंकारी मन है, मत्सर मत्सर तो भाव है ईरखा, भी मन अंदर ईरखा है। इन पंचों मिल लुटै, इन्हां पंजां विकारां ने मनुख दा जो आत्मक जीवन है वह लुट लिया है। मनुख दे मन ते ना पंजां दा प्रभाव है,
ਤੇ ਪ੍ਰਭਾਵ ਇੰਨਾ ਜ਼ਿਆਦਾ ਮਨੁੱਖ ਜਿੰਨਾ ਮਰਜ਼ੀ ਯਤਨ ਕਰੇ ਇਹਨਾਂ ਵਿਕਾਰਾਂ ਦੇ ਪ੍ਰਭਾਵ ਤੋਂ ਮੁਕਤ ਨਹੀਂ ਹੋ ਸਕਦਾ। ਮੁਕਤ ਤਾਂ ਹੋਵੇਗਾ ਜਦੋਂ ਗੁਰੂ ਦੇ ਨਾਲ ਸਾਂਝ ਬਣੇਗੀ। ਤੇ ਪ੍ਰਭਾਵ ਕਿੰਨਾ ਕੁ ਉਹ ਵੀ ਦੱਸ ਦਿੱਤਾ, ਹਮ ਬੱਡ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ। ਫਿਰ ਮਨੁੱਖ ਇੰਨਾ ਹੰਕਾਰੀ ਹੁੰਦਾ, ਕਦੇ ਸੋਚਦਾ ਵੀ ਮੇਰੇ ਤੋਂ ਵੱਡਾ ਕੋਈ ਕਵੀ ਨਹੀਂ। ਹਮ ਬੱਡ ਕਬ, ਕਬ ਤੋਂ ਭਾਵ ਹੈ ਕਵੀ, ਕੁਲੀਨ ਮੈਂ ਉੱਚੀ ਕੁਲ ਵਾਲਾ ਹਾਂ, ਹਮ ਪੰਡਤ ਵੀ ਮੈਂ ਗਿਆਨਵਾਨ ਹਾਂ, ਹਮ ਜੋਗੀ ਸੰਨਿਆਸੀ ਮੇਰਾ ਜੀਵਨ ਜਿਹੜਾ ਜੋਗੀਆਂ ਵਰਗਾ, ਮੈਂ ਸੰਸਾਰਕ ਮੋਹ ਮਾਇਆ ਤੋਂ ਨਿਰਲੇਪ ਹਾਂ, ਮੈਂ ਸੰਨਿਆਸੀ ਹਾਂ। ਵੀ ਅਹੰਕਾਰ ਮਨ ਅੰਦਰ ਪੈਦਾ ਹੋ ਜਾਂਦਾ, ਕਦੇ ਆਪਣੇ ਆਪ ਨੂੰ ਸਭ ਤੋਂ ਵੱਡਾ ਕਵੀ ਸਮਝਦਾ ਵੀ ਮੇਰੇ ਤੋਂ ਵੱਡਾ ਕੋਈ ਕਵੀ ਨਹੀਂ। ਮੇਰੇ ਤੋਂ ਕਦੇ ਇਹ ਅਹੰਕਾਰ ਪੈਦਾ ਹੁੰਦਾ ਵੀ ਮੈਂ ਉੱਚੀ ਕੁਲ ਵਿੱਚ ਜਨਮ ਲਿਆ, ਮੇਰੀ ਜਿਹੜੀ ਕੁਲ ਹੈ ਬੜੀ ਉੱਚੀ ਹੈ, ਕੁਲ ਦਾ ਵੀ ਅਹੰਕਾਰ ਪੈਦਾ ਹੋ ਗਿਆ। ਕਦੇ ਆਪਣੇ ਆਪ ਨੂੰ ਪੰਡਿਤ ਗਿਆਨਵਾਨ ਸਮਝਦਾ, ਦੂਜਿਆਂ ਨੂੰ ਮੂਰਖ ਸਮਝਦਾ। ਜਦੋਂ ਮਨ ਅੰਦਰ ਇਹ ਹੰਕਾਰ ਪੈਦਾ ਹੋ ਜਾਂਦਾ ਵੀ ਮੇਰੇ ਤੋਂ ਵੱਧ ਕੇ ਕੋਈ ਗਿਆਨਵਾਨ ਨਹੀਂ, ਫਿਰ ਦੂਜੇ ਸਾਰੇ ਮੂਰਖ ਹੀ ਨਜ਼ਰ ਆਉਂਦੇ ਨੇ। ਕਦੇ ਜੋਗੀ ਵੀ ਮੈਂ ਜੋਗੀ ਹਾਂ, ਯੋਗ ਸਾਧਨਾ ਕਰਨ ਵਾਲਾ ਮੇਰੇ ਜਿੰਨਾ ਕੋਈ ਨਾਮ ਨਹੀਂ ਜਪਦਾ, ਤਪੱਸਿਆ ਨਹੀਂ ਕਰਦਾ ਪਰਮਾਤਮਾ, ਮੈਂ ਸੰਨਿਆਸੀ ਹਾਂ। ਵੀ ਇਸ ਤਰ੍ਹਾਂ ਜਿਹੜਾ ਜੀਵਨ ਬਣ ਜਾਂਦਾ ਹੈ। ਅੱਗੇ ਹੋਰ ਨਿਸ਼ਾਨੀਆਂ ਦੱਸੀਆਂ ਨੇ ਅਹੰਕਾਰ ਦੀਆਂ, ਗਿਆਨੀ ਗੁਣੀ ਸੂਰ ਹਮਦਾਤੇ ਇਹ ਬੁੱਧ ਕਬੈ ਨਾ ਨਾਸੀ। ਕਦੇ ਕਹਿੰਦੇ ਵੀ ਮੈਂ ਬਹੁਤ ਵੱਡਾ ਗਿਆਨੀ ਹਾਂ, ਗਿਆਨਵਾਨ ਹਾਂ, ਗੁਣੀ ਵੀ ਮੈਂ ਬਹੁਤ ਗੁਣਵਾਨ ਹਾਂ, ਗੁਣਾਂ ਦੇ ਨਾਲ ਭਰਿਆ ਹੋਇਆ। ਜਦੋਂ ਇਸ ਗੱਲ ਦਾ ਅਹੰਕਾਰ ਹੋ ਜਾਏ ਨਾ ਵੀ ਮੈਂ ਗੁਣਵਾਨ, ਫਿਰ ਮਨੁੱਖ ਦੂਜਿਆਂ ਦੇ ਔਗੁਣ ਲੱਭਣ ਲੱਗ ਪੈਂਦਾ ਹੈ। ਫਿਰ ਦੂਜਾ ਭਾਵੇਂ ਕਿੰਨਾ ਹੀ ਗੁਣਵਾਨ ਕਿਉਂ ਨਾ ਹੋਵੇ, ਜਿਹਨੂੰ ਇਹ ਅਹੰਕਾਰ ਹੋ ਗਿਆ ਵੀ ਮੈਂ ਗੁਣਵਾਨ ਹਾਂ, ਮੇਰੇ ਵਿੱਚ ਗੁਣ ਜ਼ਿਆਦਾ ਨੇ, ਉਹਨੂੰ ਦੂਜੇ ਦੇ ਗੁਣ ਨਜ਼ਰ ਨਹੀਂ ਆਉਂਦੇ, ਉਹ ਦੂਜਿਆਂ ਦੇ ਫਿਰ ਔਗਣ ਹੀ ਲੱਭਦਾ ਹੈ, ਉਹਨੂੰ ਦੂਜਿਆਂ ਦੇ ਔਗਣ ਹੀ ਨਜ਼ਰ ਆਉਂਦੇ ਨੇ। ਸੂਰ ਹਮਦਾਤੇ, ਕਦੇ ਕਹਿੰਦਾ ਮੇਰੇ ਵਰਗਾ ਕੋਈ ਸੂਰਮਾ ਨਹੀਂ, ਯੋਧਾ ਨਹੀਂ, ਤਾਕਤਵਰ ਨਹੀਂ। ਵੀ ਤਾਕਤ ਦਾ ਅਹੰਕਾਰ ਵੀ ਮੈਂ ਬਹੁਤ ਤਾਕਤਵਰ ਹਾਂ, ਮੈਂ ਸੂਰਮਾ ਹਾਂ। ਹਮਦਾਤੇ ਕਦੇ ਆਖਦੇ ਵੀ ਮੈਂ ਦਾਤਾ ਬਣ ਗਿਆ, ਕੁਝ ਥੋੜਾ ਬਹੁਤਾ ਪਰਮਾਤਮਾ ਦੇ ਦਿੱਤੇ ਵਿੱਚੋਂ ਦਾਨ ਕਰ ਬੈਠੇ, ਤੇ ਜਿਹਦੇ ਵਿਕਾਰਾਂ ਦਾ ਪ੍ਰਭਾਵ ਹੈ ਉਹ ਆਪਣੇ ਆਪ ਨੂੰ ਫਿਰ ਦਾਤਾ ਸਮਝਣ ਲੱਗ ਪੈਂਦੇ ਵੀ ਮੈਂ ਤਾਂ ਦਾਤਾ ਬਣ ਗਿਆ। ਇਹ ਬੁੱਧ ਕਬੇ ਨਾ ਨਾਸੀ, ਇਹ ਜਿਹੜੀ ਬੁੱਧ ਹੈ ਨਾ, ਬੁੱਧੀ ਭ੍ਰਸ਼ਟ ਹੋ ਜਾਂਦੀ ਹੈ ਤੇ ਇਹ ਮਨ ਅੰਦਰੋਂ ਕਦੇ ਵਹਿਮ ਨਿਕਲਦਾ ਹੀ ਕੋਈ ਨਹੀਂ। ਪੂਰਨ ਤੌਰ ਤੇ ਸਮਝਾ ਦਿੱਤਾ ਹੈ ਸਾਨੂੰ ਵੀ ਅਹੰਕਾਰ ਐਸਾ ਬਣਦਾ, ਮਨੁੱਖ ਚਾਹ ਕੇ ਵੀ ਵਿਕਾਰਾਂ ਤੋਂ ਮੁਕਤ ਨਹੀਂ ਹੋ ਸਕਦਾ। ਵਿਕਾਰਾਂ ਦੇ ਕਾਰਨ ਇਹ ਜਿਸ ਪਾਸੇ ਵੀ ਕਦਮ ਵਧਾਉਂਦਾ ਉਸ ਪਾਸੇ ਅਹੰਕਾਰ ਇਹਨੂੰ ਆ ਕੇ ਦਬੋਚ ਲੈਂਦਾ ਹੈ। ਇਹ ਸੇਵਾ ਕਰੇਗਾ, ਕੁਝ ਦਾਨ ਪੁੰਨ ਕਰੇਗਾ, ਫਿਰ ਦਾਤਾ ਸਮਝ ਬੈਠੇਗਾ, ਕਿਤੇ ਆਪਣੇ ਆਪ ਨੂੰ ਯੋਧਾ ਸਮਝ ਰਿਹਾ ਹੈ, ਕਿਤੇ ਦੂਜਿਆਂ ਦੇ ਔਗੁਣ ਲੱਭ ਰਿਹਾ ਤੇ ਆਪਣੇ ਆਪ ਨੂੰ ਬਹੁਤ ਵੱਡਾ ਗੁਣੀ ਗਿਆਨੀ ਸਮਝ ਰਿਹਾ ਹੈ, ਕਿਤੇ ਕੁੱਲ ਦਾ ਅਹੰਕਾਰ ਹੈ, ਦੂਜੇ ਨੂੰ ਨੀਵੀਂ ਕੁੱਲ ਵਾਲੇ ਨਜ਼ਰ ਆ ਰਹੇ ਨੇ। ਵੀ ਐਸੇ ਹਾਲਾਤ ਬਣ ਜਾਂਦੇ ਨੇ। ਇਹ ਸਭ ਆਖਦੇ ਨੇ ਵਿਕਾਰਾਂ ਕਰਕੇ ਹੀ ਹੈ। ਹੁਣ ਵਿਕਾਰਾਂ ਤੋਂ ਬਚਣਾ ਕਿਵੇਂ ਉਹ ਵੀ ਦੱਸ ਦਿੱਤਾ ਹੈ। ਕਹੋ ਰਵਿਦਾਸ ਸਭੈ ਨਹੀਂ ਸਮਝਸ, ਭੂਲ ਪਰੇ ਜੈਸੇ ਬੋਲੇ। ਭਗਤ ਰਵਿਦਾਸ ਜੀ ਆਖਦੇ ਨੇ ਸਾਰਾ ਸੰਸਾਰ ਸਾਰੇ ਜੀ ਪਰਮਾਤਮਾ ਨੂੰ ਸਮਝਣ ਦਾ ਯਤਨ ਨਹੀਂ ਕਰਦੇ। ਭੂਲ ਪਰੇ ਜੈਸੇ ਬੋਰੇ, ਬੋਰੇ ਤੋਂ ਭਾਵੇ ਕਮਲੇ ਹੋਏ ਫਿਰ ਰਹੇ ਨੇ ਇਸ ਭੁੱਲ ਵਿੱਚ, ਵਿਕਾਰਾਂ ਵਿੱਚ ਉਲਝੇ ਹੋਏ ਪਰਮਾਤਮਾ ਨੂੰ ਸਮਝਣ ਦਾ ਯਤਨ ਨਹੀਂ ਕਰਦੇ। ਤੇ ਜਦੋਂ ਤੱਕ ਅਸੀਂ ਪਰਮਾਤਮਾ ਦੇ ਗੁਣਾਂ ਨੂੰ ਨਹੀਂ ਵਿਚਾਰਦੇ ਉਦੋਂ ਤੱਕ ਮਨੁੱਖ ਸੱਚੇ ਮਨੋ ਤਨੋ ਮਨੋ ਹੋ ਕੇ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਦਾ। ਜਿਸ ਦਿਨ ਸਾਨੂੰ ਸਮਝ ਲੱਗ ਜਾਵੇਗੀ ਪਰਮਾਤਮਾ ਦੀ ਵਡਿਆਈਆਂ ਦੀ, ਪਰਮਾਤਮਾ ਦੀ ਬੇਅੰਤਤਾ ਦੀ, ਵੀ ਉਹ ਕਿੰਨਾ ਕੁ ਬੇਅੰਤ ਹੈ, ਕੀ ਕੁਝ ਕਰ ਸਕਦਾ ਹੈ, ਉਸ ਦਿਨ ਫਿਰ ਮਨੁੱਖ ਆਪਣੇ ਆਪ ਪਰਮਾਤਮਾ ਦੇ ਅੱਗੇ ਝੁੱਕ ਜਾਂਦਾ, ਆਪਣਾ ਆਪ ਨਿਛਾਵਰ ਕਰ ਦਿੰਦਾ, ਆਪਣੀ ਮੱਤ ਗੁਰੂ ਨੂੰ ਭੇਟਾ ਕਰ ਦਿੰਦਾ। ਜਿਸ ਦਿਨ ਸਮਝ ਲੱਗ ਜਾਂਦੀ ਵੀ ਮੈਂ ਤਾਂ ਕੁਝ ਨਹੀਂ, ਸਭ ਕੁਝ ਪਰਮਾਤਮਾ ਹੀ ਹੈ, ਉਹ ਕੁਝ ਵੀ ਕਰ ਸਕਦਾ ਤੇ ਸਾਡੇ ਤੋਂ ਕੁਝ ਵੀ ਕਰਵਾ ਸਕਦਾ।
ਤੇ ਉਹਦਾ ਸੁਭਾਅ ਕੈਸਾ ਹੈ। ਜਿਸ ਦਿਨ ਇਹ ਸਾਰੀਆਂ ਗੱਲਾਂ ਪਰਮਾਤਮਾ ਦੇ ਗੁਣਾਂ ਨੂੰ ਅਸੀਂ ਵਿਚਾਰ ਲਿਆ ਵੀ ਬਹੁਤ ਦਿਆਲੂ ਹੈ, ਸਾਡੇ ਔਗਣ ਨਹੀਂ ਚਿਤਾਰਦਾ, ਮਾਦੋ ਹਮ ਐਸੇ ਤੂੰ ਐਸਾ, ਹਮ ਪਾਪੀ ਤੂੰ ਪਾਪ ਖੰਡਨ ਨੀਕੋ ਠਾਕੁਰ ਦੇਸਾ। ਵੀ ਅਸੀਂ ਬਹੁਤ ਪਾਪੀਆਂ ਵਾਰ ਵਾਰ ਕਦਮ ਕਦਮ ਤੇ ਭੁੱਲ ਕਰਦੇ ਹਾਂ, ਪਾਪ ਕਰਦੇ ਹਾਂ, ਪਰ ਇਹ ਪਰਮਾਤਮਾ ਤੂੰ ਸਾਡੇ ਪਾਪਾਂ ਨੂੰ ਬਖਸ਼ਣ ਵਾਲਾ, ਮਾਫ ਕਰਨ ਵਾਲਾ, ਸਾਡੇ ਔਗਣਾਂ ਨੂੰ ਨਹੀਂ ਚਿਤਾਰਦਾ। ਜਦੋਂ ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਸਮਝ ਲਾਂਗੇ ਵੀ ਅਸੀਂ ਤਾਂ ਕੁਝ ਨਹੀਂ, ਜੋ ਕੁਝ ਵੀ ਹੈ ਸਭ ਵਾਹਿਗੁਰੂ ਦੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗਾ ਮੇਰਾ। ਇੱਥੋਂ ਤੱਕ ਇਹ ਜੋ ਸਰੀਰ ਹੈ, ਸਰੀਰ 'ਤੇ ਜੋ ਅਸੀਂ ਮਾਣ ਕਰਦੇ ਹਾਂ, ਫਿਰ ਸਮਝ ਲੱਗ ਜਾਂਦੀ ਹੈ ਵੀ ਇਹ ਵੀ ਪਰਮਾਤਮਾ ਦੀ ਅਮਾਨਤ ਹੈ, ਸਾਡਾ ਆਪਣਾ ਕੁਝ ਵੀ ਨਹੀਂ। ਜਦੋਂ ਇਸ ਗੱਲ ਦੀ ਸਮਝ ਲੱਗਦੀ ਹੈ ਫਿਰ ਆਪਣੇ ਆਪ ਮਨ ਕਰਕੇ ਤਨ ਕਰਕੇ ਮਨੁੱਖ ਪਰਮਾਤਮਾ ਅੱਗੇ ਝੁੱਕ ਜਾਂਦਾ ਹੈ। ਜਦੋਂ ਮਨ ਤਨ ਗੁਰੂ ਨੂੰ ਭੇਟਾ ਕਰ ਦਿੱਤਾ ਫਿਰ ਗੁਰੂ ਦਾ ਪਿਆਰ ਪ੍ਰਾਪਤ ਹੁੰਦਾ। ਅਖੀਰਲੀ ਪੰਕਤੀ ਵਿੱਚ ਮੋਹੇ ਆਧਾਰ ਨਾਮ ਨਾਰਾਇਣ ਜੀਵਨ ਪ੍ਰਾਣ ਧਨ ਮੋਰੇ, ਭਗਤ ਰਵਿਦਾਸ ਜੀ ਆਖਦੇ ਨੇ ਹੇ ਪਰਮਾਤਮਾ ਮੈਨੂੰ ਤੇਰਾ ਹੀ ਸਹਾਰਾ ਹੈ, ਤੇਰਾ ਨਾਮ ਹੀ ਮੇਰਾ ਜੀਵਨ ਹੈ, ਤੇਰਾ ਨਾਮ ਹੀ ਮੇਰੇ ਲਈ ਜਿੰਦ ਹੈ, ਤੇਰਾ ਨਾਮ ਹੀ ਮੇਰੇ ਲਈ ਸਰੀਰ ਹੈ, ਤੇਰਾ ਨਾਮ ਹੀ ਮੇਰੇ ਲਈ ਧਨ ਹੈ। ਕਹਿਣ ਤੋਂ ਭਾਵ ਸਭ ਕੁਝ ਮੇਰੇ ਲਈ ਪਰਮਾਤਮਾ ਤੇਰਾ ਨਾਮ ਹੀ ਹੈ, ਵੀ ਮੈਂ ਤੇਰੇ ਨਾਮ ਦੇ ਸਹਾਰੇ ਤੇ ਜੀਵਨ ਬਤੀਤ ਕਰ ਰਿਹਾ। ਕਿਉਂਕਿ ਭਗਤ ਰਵਿਦਾਸ ਜੀ ਜਦੋਂ ਉਹਨਾਂ ਦਾ ਸਮਾਂ ਸੀ ਉਹ ਸਮੇਂ ਜਾਤ ਪਾਤ ਦਾ ਹਿੰਦੁਸਤਾਨ ਵਿੱਚ ਬਹੁਤ ਬੋਲਬਾਲਾ ਸੀ, ਇਹਨਾਂ ਨੂੰ ਨੀਵੀਂ ਜਾਤੀ ਕਰਕੇ ਬਹੁਤ ਜਗ੍ਹਾ ਦੁਤਕਾਰਿਆ ਗਿਆ, ਪਰ ਇੰਨੀ ਪਰਮਾਤਮਾ ਦੀ ਭਗਤੀ ਕੀਤੀ, ਇਬਾਦਤ ਕੀਤੀ, ਜਿਨ੍ਹਾਂ ਨੂੰ ਇਹ ਅਹੰਕਾਰ ਸੀ ਉੱਚੀ ਕੁੱਲ ਦਾ, ਉਹਨਾਂ ਨੂੰ ਆਖਰ ਭਗਤ ਰਵਿਦਾਸ ਜੀ ਦੇ ਅੱਗੇ ਝੁਕਣਾ ਪਿਆ। ਕਿਉਂਕਿ ਜਿਹੜਾ ਪਰਮਾਤਮਾ ਦੇ ਨਾਲ ਜੁੜ ਗਿਆ ਪਰਮਾਤਮਾ ਨੀਵਿਆਂ ਨੂੰ ਉੱਚਾ ਕਰ ਦਿੰਦਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਉਹ ਪਰਿਪੂਰਨ ਪਰਮਾਤਮਾ ਉਹਦੀ ਕਿਰਪਾ ਹੋ ਜਾਵੇ, ਉਹਦੀ ਦਇਆ ਦ੍ਰਿਸ਼ਟੀ ਹੋ ਜਾਵੇ, ਉਹ ਨੀਵਿਆਂ ਨੂੰ ਉੱਚਾ ਬਣਾ ਦਿੰਦਾ। ਜਿਨ੍ਹਾਂ ਦਾ ਕੋਈ ਮਾਣ ਸਨਮਾਨ ਨਹੀਂ ਕਰਦਾ ਸੰਸਾਰ ਤੇ, ਉਹਨਾਂ ਦੇ ਸਿਰ ਤੇ ਛਤਰ ਚਲਵਾ ਦਿੰਦਾ, ਉਹਨਾਂ ਦਾ ਇੱਜ਼ਤ ਮਾਣ ਸਤਿਕਾਰ ਬਣਾ ਦਿੰਦਾ। ਇਸ ਕਰਕੇ ਉਸ ਬੇਅੰਤ ਪ੍ਰਭੂ ਅੱਗੇ ਆਪਾਂ ਨਕਮਸਤਕ ਹੋਈਏ ਤੇ ਦੋਨੋਂ ਹੱਥ ਜੋੜ ਕੇ ਪਰਮਾਤਮਾ ਕੋਲੋਂ ਨਾਮ ਦੀ ਦਾਤ ਮੰਗੀਏ ਤੇ ਬੇਨਤੀ ਕਰੀਏ ਵਾਹਿਗੁਰੂ ਦੇ ਚਰਨਾਂ ਵਿੱਚ ਵਿਸਰ ਨਾਹੀਂ ਦਾਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਇਹੋ ਭੁਲਾ ਚੁਕਾਂ ਲਿਖੇਵਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।